ਦੇ ਸਬ ਤਹਿਸੀਲ ਦਾ ਅਚਨੇਤ ਦੌਰਾ ਕੀਤਾ ਗਿਆ। ਤਰਨ ਤਾਰਨ ਕਾਂਗਰਸ ਪਾਰਟੀ ਵਿਧਾਇਕ ਡਾਕਟਰ ਧਰਮਵੀਰ ਅਗਨੀਹੋਤਰੀ ਦੇ ਸਪੁੱਤਰ ਡਾਕਟਰ ਸੰਦੀਪ ਅਗਨੀਹੋਤਰੀ ਨੇ ਤਰਨ ਤਾਰਨ ਦੇ ਸਬ ਤਹਿਸੀਲ ਦੇ ਅੰਦਰ ਕੁਝ ਲੋਕ ਅਜਿਹੇ ਹਨ ਜੋ ਸਰਕਾਰੀ ਨੌਕਰੀ ਨਹੀਂ ਕਰਦੇ ਜਦਕਿ ਪ੍ਰਾਈਵੇਟ ਹਨ, ਜਿਨ੍ਹਾਂ ਨੂੰ ਕੋਈ ਅਧਿਕਾਰ ਨਹੀਂ ਹੈ। ਇਸ ਮਾਮਲੇ 'ਚ ਕਾਂਗਰਸੀ ਨੇਤਾ ਡਾਕਟਰ ਸੰਦੀਪ ਅਗਨੀਹੋਤਰੀ ਨੇ ਸਾਫ਼ ਕਰ ਦਿੱਤਾ ਕਿ ਜੇਕਰ ਕੋਈ ਵੀ ਸਰਕਾਰੀ ਨੌਕਰੀ ਦੇ ਬਿਨਾਂ ਅੰਦਰ ਨਜ਼ਰ ਆਇਆ ਤਾਂ ਉਸ 'ਤੇ ਸਖ਼ਤ ਕਾਰਵਾਈ ਕੀਤੀ ਜਾਵੇਗੀ। ਘਮਲੇਬਾਜ਼ੀ ਹੋ ਰਹੀ ਆ ਅਤੇ ਕੁਛ ਜਿਹੜੇ ਸਰਕਾਰੀ ਮੁਲਾਜ਼ਮ ਵੀ ਨੇਗੇ ਉਹ ਵੀ ਇੱਥੇ ਕੰਮ ਕਰਨ ਦੇ। ਬਸ ਦੈਟ ਇਜ਼ ਦ ਮੇਨ ਰੀਜ਼ਨ। ਸਰਕਾਰੀ ਮੁਲਾਜ਼ਮਾਂ ਵੱਲੋਂ ਭਾਵੇਂ ਨਹੀਂ ਹੋ ਰਹੀ, ਜਿਹੜੇ ਪ੍ਰਾਈਵੇਟ ਵਿੱਚ ਬੰਦੇ ਰੱਖੇ ਆ ਨਾ ਉਹਨਾਂ ਵੱਲੋਂ ਹੋ ਰਹੀ ਆ। ਔਰ ਸਾਨੂੰ ਕੰਪਲੇਂਟ ਮਿਲੀ ਆ, ਅਸੀਂ ਉਹਦੀ ਚੈਕਿੰਗ ਕਰਨ ਆਏ ਸੀ ਐਜ਼ ਏ ਸਿਟੀਜ਼ਨ ਆਫ ਤਰਨ ਤਾਰਨ। ਬਿਲਕੁਲ ਨਹੀਂ ਆ ਨਾ, ਫਿਰ ਸਰ ਬਦਨਾਮੀ ਤਾਂ ਸਾਡੀ ਹੋਣੀ ਹੈ ਨਾ ਜੀ। ਇਹੋ ਤਾਂ ਤਹਿਸੀਲਦਾਰ ਸਾਹਿਬ ਨਾਲ ਗੱਲ ਕੀਤੀ ਆ, ਜੇ ਪੈਸੇ ਲੈਂਦੇ ਆ ਠੀਕ ਆ, ਇਹ ਇਹਨਾਂ ਕੋਲ ਜਾਂਦੇ ਆ, ਇਹ ਮੇਰੇ ਕੋਲ ਆਉਂਦੇ ਆ, ਤਾਂ ਮੈਂ ਫਿਰ ਰਜਾਈਆਂ 'ਚ ਘਰ ਪਾਵਾਂ ਇਸ ਵੇਲੇ ਇੱਥੇ ਕੀ ਕਰਨ ਦਿਆਂ? ਨਾਲ ਸਾਡਾ ਹੀ ਬਦਨਾਮ ਹੁੰਦਾ ਨਾ। ਔਰ ਦਿਸ ਇਜ਼ ਦਾ ਲਾਸਟ ਵਾਰਨਿੰਗ ਸਰ, ਅਸੀਂ ਇੱਥੇ ਹਰ ਹਫ਼ਤੇ ਆਇਆ ਕਰਨਾ। ਆ ਮੈਂ ਆਰ ਸੀ ਆਰਸੀ ਨੂੰ ਵੀ ਕਿਹਾ ਵਾ, ਇੱਕ ਨਿੱਕਾ ਪੈਸੇ ਦੀ ਜਿਹਨੇ ਕਰਪਸ਼ਨ ਕੀਤੀ ਬਾਈ ਨੇਮ ਪਰਚਾ ਕਰਕੇ ਸਸਪੈਂਡ ਕਰਾਵਾਂਗੇ, ਸਾਨੂੰ ਉੱਪਰੋਂ ਹੁਕਮ ਹੈ। ਅਤੇ ਸਰ ਜਿਹੜੇ ਪ੍ਰਾਈਵੇਟ ਬੰਦੇ ਕੰਮ ਕਰ ਰਹੇ ਉਹਨਾਂ ਦਾ ਹੁਣ ਫੜ ਕੇ ਵੇਖਣ ਸਵੇਰ ਤੋਂ ਇੱਥੇ। ਤਰਨ ਤਾਰਨ ਤੋਂ ਵਿਜੇ ਕੁਮਾਰ ਦੀ ਰਿਪੋਰਟ, ਚੈਨਲ 2।